ਵਾਹਿਗੁਰੂ ਜੀ ਹਰਾਕਸਾ ਘਰ ਪੰਜਵਾ ਮਹੱਲਾ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪ੍ਰਾਪ ਮਹਿ ਸੋਈ ਸਗਲ ਜਗਤ ਤੰਦ ਅੰਧ ਕੋਊ ਜਾਗੈ ਹਰ ਜਨ ਮਹਾ ਮੋਹਨੀ ਮਗਨ ਪ੍ਰੇਪ੍ਰੀਤ ਪ੍ਰਾਨ ਕੋਊ ਤਿਆਗੈ ਵਿਰਲਾ ਚਰਨ ਕਮਲ ਆਨੂਪ ਹਰ ਸੰਤ ਮੰਤ ਕੋ ਲਾਗੇ ਸਾਧੂ ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ ਵੱਡ ਭਾਕੇ ਕਿਰਪਾ ਇੱਕ ਓੰਕਾਰ ਸਤਗੁਰ ਪ੍ਰਸਾਦ ਰਾਗ ਸਾ ਕਰ ਸੇਵਾ ਮਹੱਲਾ ਪੰਜਵਾ ਜੋ ਤੁਧ ਭਾਵੈ ਸੋ ਪਰਵਾਨਾ ਸੁਖ ਸਹਿਜ ਮਨ ਸੋਈ ਕਰਨ ਕਾਰਨ ਸਮਰਾਥੇ ਅਪਾਰਾ ਆਵਰ ਨਾਹੀ ਰੇ ਕੋਈ ਤੇਰੇ ਜਨ ਰਸਕ ਰਸਕ ਗੁਣ ਗਾਵਹਿ ਮਸਲਤ ਮਤਾ ਸਿਆਣ ਪਜਨਕੀ ਜੋ ਤੂੰ ਕਰਹਿ ਕਰਾਵਹਿ ਰਹਾਉ ਅੰਮ੍ਰਿਤ ਨਾਮ ਤੇਮਾਰਾ ਪਿਆਰੇ ਸਾਧ ਸੰਗ ਰਸ ਪਾਇਆ ਤ੍ਰਿਪਤ ਅਗਾਏ ਸਹੀ ਜਨ ਪੂਰੇ ਸੁਖ ਨਿਧਾਨ ਹਰ ਗਾਇਆ ਜਾਕੋ ਟੇਕ ਤੁਮਾਰੀ ਸੁਅਮੀ ਤਾ ਕੋ ਨਾਹੀ ਚਿੰਤਾ ਜਾਕੋ ਦਇਆ ਤੁਮਾਰੀ ਹੋਈ ਸੇ ਸਾ ਭਲੇ ਭਗਵੰਤਾ ਭਰਮ ਮੋਹ ਤ੍ਰੋਹ ਸਭ ਨਿਕਸੇ ਜਬ ਕਾ ਦਰਸ਼ਨ ਪਾਇਆ ਵਰਤਨ ਨਾਮ ਨਾਨਕ ਸਚ ਕੀਨਾ ਹਰ ਨਾਮੇ ਰੰਗ ਸਮਾਇਆ ਆਸਾ ਮਹੱਲਾ ਪੰਜਵਾ ਜਨਮ ਜਨਮ ਕੀ ਮਲ ਧੋਵੈ ਪਰਾਈ ਆਪਣਾ ਕੀਤਾ ਪਾਵੈ ਇਹਾ ਸੁਖ ਨਹੀਂ ਦਰਗਹਿ ਟੋਈ ਜਮਪੁਰ ਜਾਏ ਪਚਾਵੈ ਨਿੰਦਕ ਅਹਲਾ ਜਨਮ ਗਵਾਇਆ ਪਹੁੰਚ ਨਾ ਸਕੈ ਕਾਹੂ ਬਾਤੈ ਆਗੇ ਠੌਰ ਨਾ ਪਾਇਆ ਰਹਾਉ ਕਿਰਤ ਪਿਆ ਨਿੰਦਕ ਬਪੁਰੇ ਕਾ ਕਿਆ ਉਹ ਕਰੈ ਵਿਚਾਰਾ ਤਹ ਵਿਗੂਤਾ ਜਹ ਕੋਈ ਨਾ ਰਖੈ ਉਹ ਕਿਸ ਪਹਿ ਕਰੇ ਪੁਕਾਰਾ ਨਿੰਦਕ ਕੀ ਗਤ ਕਤਹੂ ਨਾਹੀ ਖਸਮੈ ਏਵੈ ਪਾਣਾ ਜੋ ਜੋ ਨਿੰਦ ਕਰੇ ਸੰਤਨ ਕੀ ਤਿਉ ਸੰਤਨ ਸੁਖ ਮਾਨਾ ਸੰਤਾ ਟੇਕ ਤੁਮਾਰੀ ਸਵਾਮੀ ਤੂੰ ਸੰਤਨ ਕਾ ਸਹਾਈ ਕਹਉ ਨਾਨਕ ਸੰਤ ਹਰ ਰੱਖੇ ਨਿੰਦਕ ਦੀਏ ਰੁੜਾਈ ਆਸਾ ਮਹੱਲਾ ਪੰਜਵਾ ਬਾਹਰ ਤੋਏ ਅੰਤਰਮਨ ਮੈਲਾਤ ਹੋਏ ਠੌਰ ਆਪਣੇ ਖੋਏ ਈਹਾ ਕਾਮ ਕ੍ਰੋਧ ਮੋਹ ਵਿਆਪਿਆ ਆਗੈ ਮੁਸ ਮੁਸ ਰੋਏ ਗੋਵਿੰਦ ਭਜਨ ਕੀ ਮਤ ਹੈ ਹੋਰਾ ਵਰਮੀ ਮਾਰੀ ਸਾਪ ਨਾ ਮਰਈ ਨਾਮ ਨਾ ਸੋਨੋ ਈ ਡੋਰਾ ਰਹਾਉ ਮਾਇਆ ਕੀ ਕਿਰਤ ਛੋਡ ਗਵਾਈ ਭਗਤੀ ਸਾਰ ਨਾ ਜਾਣੈ বেদ ਸਾਸ਼ਤਰ ਕੋ ਤਰਕਨ ਲਾਗਾ ਤਤ ਜੋਗ ਨਾ ਪਛਾਨੈ ਉਹ ਘਰ ਗਿਆ ਜੈਸਾ ਖੋਟਾ ਟੱਬੂਆ ਨਦਰਸਰਾਫਾ ਆਇਆ ਅੰਤਰਜਾਮੀ ਸਭ ਕਿਸੇ ਜਾਣੈ ਉਸਤੇ ਕਹਾ ਛਪਾਇਆ ਕੂੜ ਕਪਟ ਬੰਚ ਨਿਮੁਨਿਆਦਾ ਬਿਨਸ ਗਿਆ ਤਤਕਾਲੇ ਸਤ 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 ਨਾਨਕ ਕਹਿਆ ਆਪਣੇ ਹਿਰਦੈ ਦੇਖ ਸਮਾਲੇ ਆਸਾ ਮਹੱਲਾ ਪੰਜਵਾ ਉਦਮ ਕਰਤ ਹੋ ਵੈ ਮਨ ਨਿਰਮਲ ਨਾਚੈ ਆਪ ਨਿਵਾਰੇ ਪੰਜ ਜਨਾਂ ਲੈ ਵਸਗਤ ਰੱਖੈ ਮਾਨਮਹਿ ਇੱਕੰਕਾਰੇ ਤੇਰਾ ਜਨ ਨਿਰਤ ਕਰੇ ਗੁਣ ਗਾਵੇ ਰਬਾਬ ਪਖਾਵਜ ਤਾਲ ਘੁੰਗੁਰ ਅਨਹਦ ਸ਼ਬਦ ਵਜਾਵੇ ਰਹਾਓ પ્રથમે મન પર બોધાય અપના પાછે ابرરી જાવે રામ નામ જપ હરદય જાપે મુખતે સગલ سناવે કર સંગ સાધુ ચરણ પખારય સંત તૂર તન લાવે મન તન અર્પતરે ગુરુ આગે સત્ પદાર્થ પાવે જો જો સુને પે ખૈ લાય સરધા ਤਾ ਕਾ ਜਨਮ ਮਰਨ ਦੁਖ ਭਗੈ ਐਸੀ ਨਿਰਤ ਨਰਕ ਨਿਵਾਰੈ ਨਾਨਕ ਗੁਰਮੁਖ ਜਾਗੈ ਆਸਾ ਮਹੱਲਾ ਪੰਜਵਾ ਆਧਮ ਚੰਡਾਲੀ ਭਈ ਬ੍ਰਾਹਮਣੀ ਸੋਦੀ ਤੇ ਸ੍ਰੇਸ਼ਟ ਆਈ ਰੇ ਪਾਤਾਲੀ ਆਕਾਸੀ ਸਖਨੀ ਲਹਿ ਬਰਬੂਝੀ ਖਾਈ ਰੇ ਘਰ ਕੀ ਬਿਲਾਈ ਅਵਰ ਸਿਖਾਈ ਮੂਸਾ ਦੇਖ ਡਰਾਈ ਰੇ ਅੱਜ ਕਹਿ ਵਸ ਗੁਰ ਕੀਨੋ ਕੇਹਰ ਕੂਕਰ ਤਨ ਹੈ ਲਗਾਈ ਰੇ ਰਹਾਓ ਬਾਜ ਤੁਨੀਆਂ ਛਪਰਾ ਥਾਮਿਆਂ ਨੀ ਘਰਿਆ ਘਰ ਪਾਇਆ ਰੇ ਬਿਨ ਜੜੀਏ ਲੈ ਜੜਿਓ ਜੜਾਵਾ ਥੀਵਾ ਅਚਰ ਜਲਾਇਆ ਰੇ ਦਾਦੀ ਦਾਦ ਨਾ ਪਹੁੰਚਨ ਹਾਰਾ ਚੂਪੀ ਨਿਰਨਉ ਪਾਇਆ ਰੇ ਮਾਲ ਦੁਲੀਚੈ ਬੈਠੀ ਲੇ ਮਿਰਤਕ ਨੈਣ ਦੇ ਖਾਲਨ ਤਾਹਾਰੇ ਸੋਈ ਅਜਾਨ ਕਹੈ ਮੈਂ ਜਾਨਾ ਜਾਨਣ ਹਾਰ ਨਛਾਨਾਰੇ ਕਹੋ ਨਾਨਕ ਗੁਰ ਅਮਿਓ ਪਿਆਇਆ ਰਸਕ ਰਸਕ ਬਿਗਸਾਨਾਰੇ ਆਸਾ ਮਹੱਲਾ 5ਵਾਂ ਬੰਧਨ ਕਾਟ ਬਿਸਾਰੇ ਔਗਣ ਆਪਣਾ ਬਿਰਦ ਸਮਾਰੇ ਹੋਏ ਕਿਰਪਾਲ ਮਾਤ ਪਿਤ ਨਿਆਈ ਬਾਹਰ ਕਜ ਪ੍ਰਤਪਾਰਿਆ ਗੁਰ ਸਿੱਖ ਰਾਖੇ ਗੁਰ ਗੋਪਾਲ ਕਾਢ ਲੀਏ ਮਹਾ ਪਵਜਲ ਤੇ ਆਪਣੀ ਨਦਰ ਨਿਹਾਲ ਰਹਾਓ ਜਾ ਕੈ ਸਿਮਰਨ ਜਮ ਤੇ ਛੁਟੀਐ ਹਾਲਤ ਪਲਤ ਸੁਖ ਪਾਈਐ ਸਾਸ ਗਿਰਾਸ ਜਪੋ ਜਪ ਰਸਨਾ ਨੀਤ ਨੀਤ ਗੁਣ ਗਾਈਐ ਪਗਤ ਪ੍ਰੇਮ ਪਰਮ ਪਦ ਪਾਇਆ ਸਾਧ ਸੰਗ ਦੁਖ ਨਾਠੇ ਛਜੈ ਨਾ ਜਾਏ ਕਿਛ ਪਉ ਨ ਬਿਆਪੈ ਹਾਰ ਤਨ ਨਿਰਮਲ ਗਾਠੇ अंतकाल प्रभु पै सहाय एतो त राखन हारे प्राण बीत हित धन मेरा नानक सत बलि हारे आशा मोहल्ला पांचवा जा तू साहिब ता पाके हा हो तुद बिन किस सालाही एक तू ता सब किस है मैं तुद बिन दूजा नाही ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਖਾਉ ਜਾਣ ਹੈ ਬਿਰਥਾ ਸਭਾ ਮਨ ਕੀ ਹੋਰ ਕਿਸ ਪਹਿ ਆਖ ਸੁਣਾਈ ਹੈ ਵਿਣ ਨਾ ਵੈ ਸਭ ਜਗ ਬਉ ਰਾਇਆ ਨਾਮ ਮਿਲੈ ਸੁਖ ਪਾਈ ਹੈ ਕਿਆ ਕਹੀ ਹੈ ਕਿਸ ਆਖ ਸੁਣਾਈ ਹੈ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵੜਾਈ ਤਾਂ ਤੇਰੀ ਵੜਾਈ ਇਤ ਉਤ ਤੁਝ ਹੈ ਤੇ ਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾ ਅੰਮ੍ਰਿਤ ਨਾਮ ਤੁਮਾਰਾ ਠਾਕੁਰ ਇਹੋ ਮਹਾਰਸ ਜਨ ਹੈ ਪੀਓ ਜਨਮ ਜਨਮ ਚੁਕੇ ਪੈ ਪਾਰੇ ਦੁਰਤ ਬਿਨਾਸੀਓ ਪਰਮ ਬਿਓ ਦਰਸ਼ਨ ਪੇਖਤ ਮੈਂ ਜੀਓ ਸੁਨ ਕਰ ਬਚਨ ਤੇਮਾਰੇ ਸਤਿਗੁਰ ਮਨ ਤਨ ਮੇਰਾ ਠਾਰਤੀ ਹੋ ਰਹਾਓ ਤੁਮਰੀ ਕਿਰਪਾ ਤੇ ਭਇਓ ਸਾਧ ਸੰਗ ਇਹੋ ਕਾਜ ਤੁਮ ਆਪ ਕੀਓ ਦੇੜ ਕਰ ਚਰਨ ਗਏ ਪ੍ਰਭ ਤੁਮਰੇ ਸਹਜੇ ਬਿਖਿਆ ਭਾਈ ਕੀਓ ਸੋਖ ਨਿਦਾਨ ਨਾਮ ਪ੍ਰਭ ਤੁਮਰਾ ਇਹੋ ਅਵਿਨਾਸੀ ਮੰਤਰ ਲਿਓ ਕਰ ਕਿਰਪਾ ਮੋਹਿ ਸਤਗੁਰ ਦੀਨਾ ਤਾਪ ਸੰਤਾਪ ਮੇਰਾ ਬਹਿਰ ਗਿਓ ਧਨ ਸੋ ਮਾਨਸ ਦੇਹੀ ਪਾਈ ਜਿਤ ਪ੍ਰਭ ਆਪਣੇ ਮੇਲ ਲਿਓ ਧਨ ਸੋ ਕਲਯੁਗ ਸਾਧ ਸੰਗ ਕੀਰਤਨ ਗਾਈਐ ਨਾਨਕ ਨਾਮ ਆਧਾਰ ਹੀਓ ਆਸਾ ਮਹੱਲਾ ਪੰਜਵਾ ਆਗੈ ਹੀ ਤੇ ਸਭ ਕੁਛ ਹੋਊਗਾ ਔਰ ਕੇ ਜਾਣ ਗਿਆਨਾ ਭੂਲ ਚੂਕ ਆਪਣਾ ਬਾਰਿਕ ਬਖਸ਼ਿਆ ਪਾਰ ਬ੍ਰਹਮ ਭਗਵਾਨ ਸਤਗੁਰ ਮੇਰਾ ਸਦਾ ਦਿਆਲਾ ਮੋਹਿ ਦੀਨ ਕੋ ਰਾਖ ਲਿਆ ਕਾਟਿਆ ਰੋਗ ਮਹਾ ਸੁਖ ਪਾਇਆ ਹਰ ਅੰਮ੍ਰਿਤ ਮੁਖ ਨਾਮ ਦਿਆ ਰਹਾਓ ਅਨਕ ਪਾਪ ਮੇਰੇ ਪਰ ਹਰਿਆ ਬੰਧਨ ਕਾਟੇ ਮੁਕਤ ਭਏ ਅੰਧਕੂਪ ਮਹਾ ਕੋਰਤੇ ਬਾਹਾਂ ਪਕਰ ਗੁਰ ਕਾਢ ਲਿਏ ਨਿਰਭਉ ਭਏ ਸਗਲ ਪਾਉ ਮਿਟਿਆ ਰੱਖੇ ਰੱਖਣਹਾਰੇ ਐਸੀ ਦਾਤ ਤੇਰੀ ਪ੍ਰਭ ਮੇਰੇ ਕਾਰਜ ਸਗਲ ਸਵਾਰੇ ਗੁਣ ਨਿਧਾਨ ਸਾਹਿਬ ਮਨ ਮਿਲਾ ਸਰਨ ਪਿਆ ਨਾਨਕ ਸੁਹਿਲਾ ਆਸਾ ਮਹੱਲਾ ਪੰਜਵਾ ਤੂੰ ਵਿਸਰ ਹੈ ਤਾਂ ਸਭ ਕੋ ਲਾਗੂ ਚੀਤ ਆਵਹਿ ਤਾਂ ਸੇਵਾ ਅਵਰ ਨ ਕੋ ਦੂਜਾ ਸੂਝੈ ਸਾਚੇ ਅਲਖ ਅਪੇਵਾ ਜੀਤ ਆਵੇ ਤਸਦਾ ਦਇਆਲਾ ਲੋਗਨ ਕਿਆ ਵਿਚਾਰੇ ਬੁਰਾ ਭਲਾ ਕਹੋ ਕਿਸਨੋਂ ਕਹੀਐ ਸਗਲੇ ਜੀ ਤੁਮਾਰੇ ਰਹਾਓ ਤੇਰੀ ਟੇਕ ਤੇਰਾ ਆਧਾਰਾ ਹਾਥ ਦੇ ਤੂੰ ਰਖ ਹੈ ਜਿਸ ਜਨੂ ਉਪਰ ਤੇਰੀ ਕਿਰਪਾ ਤਿਸਕੋ ਬੇਪਨ ਕੋ ਉਪਾਖੈ ਓਹੋ ਸੁਖ ਓਹਾ ਵਡਿਆਈ ਜੋ ਪ੍ਰਭ ਜੀ ਮਨ ਬਾਣੀ ਤੂੰ ਦਾਨਾ ਤੂੰ ਸਦ ਮਿਹਰਵਾਨਾ ਨਾਮ ਮਿਲੇ ਰੰਗ ਮਾਣੀ ਤੁਧਿਆਗੇ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਕਹ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ ਆਸਾ ਮਹੱਲਾ ਪੰਜਵਾ ਕਰ ਕਿਰਪਾ ਪ੍ਰਭ ਯੰਤਰ ਜਾਮੀ ਸਾਧ ਸੰਗ ਹਰ ਪਾਈਐ ਖੋਲ ਕੇ ਬਾਰ ਦਿਖਾਲੇ ਦਰਸਨ ਪੁਨਰਪੁ ਜਨਮ ਨ ਆਈਐ ਮਿਲੋ ਪ੍ਰੀਤਮ ਸੁਆਮੀ ਆਪਣੇ ਸਗਲੇ ਦੁਖ ਹਰੋ ਰੇ ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ ਤਾਕੈ ਸੰਗ ਤਰੋ ਰੇ ਰਹਾਉ ਮਹਾ ਉਦਿਆਨ ਪਾਵਕ ਸਾਗਰ ਭਏ ਹਰਖਸੋਗ ਮਹਿ ਬਸਨਾ ਸਤਗੁਰ ਭੇਟ ਭਇਆ ਮਨ ਨਿਰਮਲ ਜਪ ਅੰਮ੍ਰਿਤ ਹਰ ਰਸਨਾ ਤਨ ਤਨ ਥਾਪ ਕਿਉ ਸਵੇ ਆਪਣਾ ਕੋਮਲ ਬੰਧਨ ਬੰਧਿਆ ਗੁਰ ਪ੍ਰਸਾਦ ਪਹਿ ਜਨ ਮੁਕਤੇ ਹਰ ਹਰ ਨਾਮੇ ਅਰਾਧਿਆ ਰੱਖ ਲੀ ਪ੍ਰਭ ਰਖਨ ਹਾਰ ਜੋ ਪ੍ਰਭ ਆਪਣੇ ਭਾਣੇ ਜਿਉ ਪਿੰਡ ਸਭ ਤੁਮਰਾ ਦਾਤੇ ਨਾਨਕ ਸਦ ਕੁਰਬਾਨੇ ਆਸਾ ਮਹੱਲਾ ਪੰਜਵਾਂ ਮੋਹ ਮਲਨ ਨੀਂਦ ਤੇ ਛੁਟ ਕੀ ਕੌਣ ਅਨੁਗ੍ਰਹਿ ਭਇਓ ਰੀ ਮਹਾ ਮੋਹਨੀ ਤੁਧ ਨ ਵਿਆਪੈ ਤੇਰਾ ਅਲਸ ਕਹਾ ਗਏ ਓਰੀ ਰਹਾਉ ਕਾਮ ਕ੍ਰੋਧ ਅਹੰਕਾਰ ਗਾਖਰੋ ਸੰਜਮ ਕੌਣ ਛੁਟਿਓ ਰੀ ਸੋਰ ਨਰ ਦੇਵ ਅਸੁਰ ਤ੍ਰੈ ਗੁਨੀਆਂ ਸਗਲੋ ਪਵਨ ਲੁਟਿਓ ਰੀ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਆ ਬੂਟ ਰਹਿਓ ਰੀ ਐਸੋ ਸਮਰੱਥ ਵਰਨਨ ਸਾਕੋ ਤਾਂ ਕੀ ਉਪਮਾ ਜਾਤ ਨ ਕਹਿਓ ਰੀ ਕਾਜਰ ਕੋਠ ਮੈਂ ਭਈ ਨਾ ਕਾਰੀ ਨਿਰਮਲ ਵਰਨ ਬਨਿਓ ਰੀ ਮਹਾ ਮੰਤਰ ਗੁਰ ਹਿਰਦੈ ਵਸਿਓ ਆਚਰਜ ਨਾਮ ਸੁਨਿਓ ਰੀ ਕਰ ਕਿਰਪਾ ਪ੍ਰਭ ਨਦਰ ਅਵਲੋਕਨ ਆਪਣੇ ਚਰਨ ਲਗਾਈ ਪ੍ਰੇਮ ਭਗਤ ਨਾਨਕ ਸੁਖ ਪਾਇਆ ਸਾਧੂ ਸੰਗ ਸਮਾਈ ਇੱਕ ਓੰਕਾਰ ਸਤਗੁਰ ਪ੍ਰਸਾਦ ਰਾਗ ਆਸਾ ਘਰ ਸਤਵਾ ਮਹੱਲਾ ਪੰਜਵਾ ਲਾਲ ਚੁਲਨਾ ਤੈ ਤਨ ਸੋਹਿਆ ਸੁਰਜਨ ਭਾਨੀ ਤਾ ਮਨ ਮੋਹਿਆ ਕਵਨ ਬਨੀਰੀ ਤੇਰੀ ਲਾਲੀ ਕਵਨ ਰੰਗ ਤੂੰ ਭਈ ਗੁਲਾਲੀ ਰਹਾਉ ਤੁਮ ਹੀ ਸੁੰਦਰ ਤੁਮ ਹੈ ਸੁਹਾਗ ਤੁਮ ਘਰ ਲਾਲਨ ਤੁਮ ਘਰ ਭਾਗ ਤੂੰ ਸਤਵੰਤੀ ਤੂੰ ਪ੍ਰਧਾਨ ਤੂੰ ਪ੍ਰੀਤਮ ਭਾਨੀ ਤੂੰ ਹੀ ਸੁਰਗਿਆਨ ਪ੍ਰੀਤਮ ਪਾਨੀ ਤਾਂ ਰੰਗ ਗੁਲਾਲ ਕਹਉ ਨਾਨਕ ਸੁਭ ਦ੍ਰਿਸ਼ਟ ਨਿਹਾਲ ਸੁਨ ਰੀ ਸਖੀ ਇਹ ਹਮਰੀ ਕਾਲ ਪ੍ਰਭ ਆਪ ਸੀਗਾਰ ਸਵਾਰਨਹਾਰ ਰਹਾਉ ਦੂਜਾ ਆਸਾ ਮਹੱਲਾ ਪੰਜਵਾ ਦੂਖ ਕਨੋ ਜਬ ਹੋਤੇ ਦੂਰ ਅਬ ਮਸਲਤ ਮੋਹੇ ਮਿਲੀ ਹضور ਚੁੱਕਾ ਨਿਹੋਰਾ ਸਖੀ ਸਹੇਰੀ ਪਰਮ ਗਿਆ ਗੁਰਪਿਰ ਸੰਗ ਮੇਰੀ ਰਹਾਉ ਨਿਕਟ ਅਨ ਪ੍ਰੇਜ ਤਰੀ ਕਾਣ ਕੱਡਨ ਤੇ ਸ਼ੂਟ ਪਰਿ ਮੰਦਰ ਮੇਰਾ ਸਬਦ ਉਜਾਰਾ ਅਨੰਦ ਬਿਨੋਦੀ ਖਸਮ ਹਮਾਰਾ ਮਸਤਕ ਭਾਗ ਮੈਂ ਪਿਰ ਘਰ ਆਇਆ ਥਿਰ ਸੁਹਾਗ ਨਾਨਕ ਜਨ ਪਾਇਆ ਸਾ ਮਹੱਲਾ ਪੰਜਵਾ ਸਾਚ ਨਾਮ ਮੇਰਾ ਮਨ ਲੱਗਾ ਲੋਗਨ ਸਿਉ ਮੇਰਾ ਠਾਠਾ ਬਾਗਾ ਬਾਹਰ ਸੂਤ ਸਗਲ ਸਿਉ ਮੌਲਾ ਲੇ ਪਤਰ ਹੋ ਜੈਸੇ ਜਲ ਮਹਿ ਕੌਲਾ ਰਹਾਓ ਮੁਖ ਕੀ ਬਾਤ ਸਗਲ ਸਿਉ ਕਰਤਾ ਜੀ ਸੰਗ ਪ੍ਰਭ ਆਪਣਾ ਧਰਤਾ ਦੀਸ ਆਵਤ ਹੈ ਬਹੁਤ ਪੀ ਹਾਲਾ ਸਗਲ ਚਰਨ ਕੀ ਇਹੋ ਮਨ ਰਾਲਾ ਨਾਨਕ ਜਨ ਗੁਰ ਪੂਰਾ ਪਾਇਆ ਅੰਤਰ ਬਾਹਰ ਏਕ ਦਿਖਾਇਆ ਆਸਾ ਮਹੱਲਾ ਪੰਜਵਾ ਪਾਵਤ ਰਲਿਆ ਜੋਬਨ ਬਲਿਆ ਨਾਮ ਬਿਨਾ ਮਟ ਤੀ ਸੰਘਰ ਲੀਆ ਕਾਨ ਕੁੰਡਲੀਆਂ ਬਸਤਰ ਓਢ ਲੀਆ ਸੇਜ ਸੁਖਲੀਆ ਮਨ ਗਰਵਲੀਆ ਰਹਾਓ ਤਲ ਕੁੰਚਰੀਆ ਸਿਰ ਕਨਕ ਛਤਰੀਆ ਹਰ ਭਗਤ ਬਿਨਾ ਲੈ ਧਰਨ ਗਡ ਲੀਆ ਰੂਪ ਸੁੰਦਰੀਆ ਅਨੇਕ ਇਸਤਰੀਆ ਹਰ ਰਸ ਬਿਨ ਸਭ ਸਵਾਦ ਫਿਕਰੀਆ ਮਾਇਆ ਸ਼ਲਿਆ ਵਿਕਾਰ ਵਿਖਲਿਆ ਸਰਨ ਨਾਨਕ ਪ੍ਰਭ ਪੁਰਖ ਦੇ ਅਲਿਆ ਆਸਾ ਮਹੱਲਾ ਪੰਜਵਾ ਏਕ ਬਗੀਚਾ ਪੇੜ ਕਨ ਕਰਿਆ ਅੰਮ੍ਰਿਤ ਨਾਮ ਤਹ ਮਹਿਫਲਿਆ ਐਸਾ ਕਰੋ ਵਿਚਾਰ ਗਿਆਨੀ ਜਾਤੇ ਪਾਈਐ ਪਦ ਨਿਰਵਾਨੀ ਆਸ ਪਾਸ ਵਿਖਵਾ ਕੇ ਕੁੰਟਾ ਵਿਚ ਅੰਮ੍ਰਿਤ ਹੈ ਭਾਈ ਰੇ ਰਹਾਓ ਸਿੰਚਨ ਹਾਰੇ ਇਕ ਕੈ ਮਾਲੀ ਖਬਰ ਕਰਤ ਹੈ ਪਾਤ ਪਤ ਡਾਲੀ ਸਗਲ ਬਨਸਪਤ ਆਣ ਜੜਾਈ ਸਗਲੀ ਫੂਲੀ ਨਿਫਲ ਨਾ ਜਕਾਈ ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ ਨਾਨਕ ਦਾਸ ਤਰੀ ਤਿਨ ਮਾਇਆ ਸਭ ਮਹੱਲਾ ਪੰਜ ਵਾਰਾਜ ਲੀਲਾ ਤੇਰਾ ਨਾਮ ਬਨਾਈ ਜੋਗ ਬਨਿਆ ਤੇਰਾ ਕੀਰਤਨ ਗਾਈ ਸਰਬ ਸੁਖਾ ਬਨੇ ਤੇ ਰਉ ਲੈ ਪਰਮ ਕੇ ਪਰਦੇ ਸਤਿਗੁਰ ਖੋਲੇ ਰਹਾਉ ਹਕਮ ਬੂਜ ਰੰਗ ਰਸਮਾਣੇ ਸਤਿਗੁਰ ਸੇਵਾ ਮਹਾਨ ਨਿਰਵਾਣੇ ਜਿਨ ਤੂੰ ਜਾਤਾ ਸੋ ਗ੍ਰਸਤ ਉਦਾਸੀ ਪ੍ਰਵਾਨ ਨਾਮ੍ਰਤਾ ਸੋਈ ਨਿਰਵਾਣ ਜਾ ਕੋ ਮਿਲਿਓ ਨਾਮ ਨਿਧਾਨਾ ਪੰਤ ਨਾਨਕ ਤਾ ਕਾ ਪੂਰ ਖਜ਼ਾਨਾ ਆਸਾ ਮਹੱਲਾ ਪੰਜਵਾ ਤੀਰਥ ਜਾਉ ਤਹ ਹਉ ਕਰਤੇ ਪੰਡਿਤ ਪੂਛੋ ਤਾ ਮਾਇਆ ਰਤੇ ਸੋ ਅਸਥਾਨ ਬਤਾ ਬੋ ਮੀਤਾ ਜਾਕੈ ਹਰ ਹਰ ਕੀਰਤਨ ਨੀਤਾ ਰਹਾਓ ਸਾਸ਼ਤਰ ਵੇਦ ਪਾਪ ਪੁੰਨ ਵਿਚਾਰ ਨਰਕ ਸੁਰਗ ਫਿਰ ਫਿਰ ਔਤਾਰ ਗ੍ਰਸਤ ਮਹਿ ਚਿੰਤ ਉਦਾਸ ਅਹੰਕਾਰ ਕਰਮ ਕਰਤ ਜੀ ਕੋ ਜੰਜਾਰ ਪ੍ਰਭ ਕਿਰਪਾ ਤੇ ਮਨ ਵਸੇ ਆਇਆ ਨਾਨਕ ਗੁਰਮੁਖ ਤਰੀ ਤਿਨ ਮਾਇਆ ਸਾਦ ਸੰਗ ਹਰ ਕੀਰਤਨ ਗਾਈਐ ਇਹੋ ਸਥਾਨ ਗੁਰੂ ਤੇ ਪਾਈਐ ਰਹਾਉ ਦੁਜਾ ਆਸਾ ਮਹੱਲਾ ਪੰਜਵਾ ਕਰ ਮਹਿ ਸੁਖ ਬਾਹਰ ਪੁਨ ਸੁਖਾ ਹਰ ਸਿਮਰਤ ਸਗਲ ਬਿਨਾਸੀ ਦੁਖਾ ਸਗਲ ਸੁਖ ਜਾਂ ਤੂੰ ਚਿਤ ਆਵੇਂ ਸੋ ਨਾਮ ਜਪੈ ਜੋ ਜਨ ਤੁਧ ਭਾਵੈ ਰਹਾਉ ਤਨ ਮਨ ਸੀਤਲ ਜਪ ਨਾਮ ਤੇਰਾ ਹਰ ਹਰ ਜਪ ਤਟ ਹੈ ਦੁਖ ਡੇਰਾ ਹੁਕਮ ਬੁਜੈ ਸੋਈ ਪਰਵਾਨ ਸਾਚ ਸ਼ਬਦ ਜਾ ਕਾ ਨੀਸਾਨ ਗੁਰਪੂਰੈ ਹਰ ਨਾਮ ਦ੍ਰਿੜਾਇਆ ਭਨਤ ਨਾਨਕ ਮੇਰਾ ਮਨ ਸੁਖ ਪਾਇਆ ਆਸਾ ਮਹੱਲਾ ਪੰਜਵਾ ਜਹ ਪਠਾਵੋ ਤਹਿ ਤਹਿ ਜਾਈਂ ਜੋ ਤੁਮ ਦੇਹੋ ਸੋਈ ਸੁਖ ਪਾਈਂ ਸਦਾ ਚੇਰੇ ਗੋਵਿੰਦ ਗੁਸਾਈ ਤੇਮਰੀ ਕਿਰਪਾ ਤੇ ਤ੍ਰਿਪਤ ਅਗਾਈ ਰਹਾਉ ਤੁਮਰਾ ਦੀਆ ਪੈਨੋ ਖਾਈ ਤੋ ਪ੍ਰਸਾਦ ਪ੍ਰਭ ਸੁਖੀ ਬਲਾਈ ਮਨ ਤਨ ਅੰਤਰ ਤੁਝੈ ਤੇ ਆਈ ਤੁਮਰੇ ਲਵੈ ਨ ਕੋ ਲਾਈ ਕਹ ਨਾਨਕ ਨਿਤ ਇਵੇ ਤੇ ਆਈ ਗਤ ਹੋਵੇ ਸੰਤਹਿ ਲਗ ਪਾਈ ਆਸਾ ਮਹੱਲਾ ਪੰਜਵਾ ਊਠ ਤੇ ਬੈਠ ਤਸੋਵਤ ਤੇ ਆਈ ਐ ਮਾਰਗ ਚਲਤ ਹਰੀ ਹਰ ਗਈ ਐ ਸਰਵਨ ਸੁਣੀ ਜਾਏ ਅੰਮ੍ਰਿਤ ਕਥਾ ਜਾਸ ਸੁਣੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲੱਥਾ ਰਹਾਓ ਕਾਰਜ ਕਾਮ ਬਾਟ ਘਾਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸਰੈਨ ਹਰ ਕੀਰਤਨ ਗਾਈਐ ਸੋ ਜਨ ਜਮਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰਹਿ ਨਾਹੀ ਗਤ ਹੋਵੈ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਜਾ ਕੇ ਸਿਮਰਨ ਸੁਖ ਨਿਵਾਸ ਭਈ ਕਲਿਆਣ ਦੁਖ ਹੋਵਤ ਨਾਸ ਆਨੰਦ ਕਰਹੁ ਪ੍ਰਭ ਕੇ ਗੁਣ ਗਾਵਹੁ ਸਤਿਗੁਰ ਆਪਣਾ ਸਦ ਸਦਾ ਮਨਾਵਹੁ ਰਹਾਓ ਸਤਿਗੁਰ ਕਾ ਸੱਚ ਸਬਦ ਕਮਾਵੋ ਥੇਰ ਕਰ ਬੈਠੇ ਪ੍ਰਭ ਆਪਣਾ ਪਾਵ ਹੋ ਪਰ ਕਾ ਬੁਰਾ ਨ ਰੱਖ ਹੋ ਚੀਤ ਤੁਮ ਕੋ ਦੁੱਖ ਨਹੀਂ ਭਾਈ ਮੀਤ ਹਰ ਹਰ ਤੰਤ ਮੰਤ ਗੁਰ ਦੀ ਨਾ ਇਹੋ ਸੁਖ ਨਾਨਕ ਅਨ ਦਿਨ ਚੀਨਾ ਆਸਾ ਮਹੱਲਾ 5 ਵਾਜੇ ਸਨੀਚ ਕੋ ਕੋਈ ਨਾ ਜਾਣੈ ਨਾਮ ਜਪਤ ਉਹ ਚੌਕੁੰਟ ਮਾਨੈ ਦਰਸ਼ਨ ਮੰਗੋ ਦੇਹ ਪਿਆਰੇ ਤੇਮਰੀ ਸੇਵਾ ਕੌਣ ਕੌਣ ਨਾ ਤਾਰੇ ਰਹਾਓ ਜਾ ਕੇ ਨਿਕਟ ਨਾ ਆਵੇ ਕੋਈ ਸਗਲ ਸ੍ਰਿਸ਼ਟ ਉਹ ਆ ਕੇ ਚਰਨ ਮਲ ਤੋਹੀ ਜੋ ਪ੍ਰਾਨੀ ਕਾਹੂ ਨ ਆਵਤ ਕਾਮ ਸੰਤ ਪ੍ਰਸਾਦ ਤਾ ਕੋ ਜਪਿਐ ਨਾਮ ਸਾਧ ਸੰਗ ਮਨ ਸੋਭਤ ਜਾਗੇ ਤਬ ਪ੍ਰਭ ਨਾਨਕ ਮੀਠੇ ਲਾਗੇ ਆਸਾ ਮਹੱਲਾ 5ਵਾਂ ਏਕੋ ਏਕੀ ਨੈਣ ਨਿਹਾਰੋ ਸਦਾ ਸਦਾ ਹਰ ਨਾਮ ਸਮਾਰੋ ਰਾਮ ਰਾਮਾ ਰਾਮਾ ਗੁਣ ਗਾਵੋ ਸੰਤ ਪ੍ਰਤਾਪ ਸਾਧ ਕੈ ਸੰਗੇ ਹਰ ਹਰ ਨਾਮ ਧਿਆਵੋ ਰੇ ਰਹਾਉ ਸਗਲ ਸਮਗਰੀ ਜਾ ਕੈ ਸੂਤ ਪਰੋਈ ਘਟ ਘਟ ਅੰਤਰ ਰਵਿਆ ਸੋਈ ਓਪਤ ਪਰ ਲਾਉ ਖਿਨ ਮਹਿ ਕਰਤਾ ਆਪ ਅਲੇਪਾ ਨਿਰਗੁਣ ਰਹਤਾ ਕਾਰਨ ਕਰਾ ਬਣੀ ਅੰਤਰਜਾਮੀ ਆਨੰਦ ਕਰਾਏ ਨਾਨਕ ਕਾ ਸੁਆਮੀ ਆਸਾ ਮਹਿਲਾ ਪੰਜਵਾ ਕੋਟ ਜਨਮ ਕੇ ਰਹੇ ਪਭਾਰੇ ਦੁਲਬ ਦੇਹ ਜੀਤੀ ਨਹੀਂ ਹਾਰੇ ਕਿਲ ਵਿਖੇ বিনা ਸੇ ਦੁਖ ਦਰਦ ਦੂਰ ਪਹੇ ਪੁਨੀਤ ਸੰਤਨ ਕੀ ਤੂਰ ਰਹਾਓ ਪ੍ਰਭ ਕੇ ਸੰਤਿ ਉਧਾਰਨ ਜੋਗ ਤਿਸ ਭੇਟੇ ਜਿਸ ਤੁਰ ਸੰਯੋਗ ਮਨ ਆਨੰਦ ਮੰਤਰ ਗੁਰ ਦੀਆ ਤ੍ਰਿਸ਼ਣ 부ਝੀ ਮਨ ਨਹੀ ਚਲਤੀਆ ਨਾਮ ਪਦਾਰਥ ਨਉ ਨਿਦ ਸਿਦ ਨਾਨਕ ਗੁਰ ਤੇ ਪਾਈ ਬੋਧਿਆਸਾ ਮਹੱਲਾ ਪੰਜਵਾ ਮਿਟੀ ਤਿਆਸ ਅਗਿਆਨ ਅੰਧੇਰੇ ਸਾਧ ਸੇਵਾ ਅਗ ਕਟੇ ਹਨੇਰੇ ਸੁਖ ਸਹਿਜ ਆਨੰਦ ਕਨਾ ਗੁਰਸੇਵਾ ਤੇ ਭੈ ਮਨ ਨਿਰਮਲ ਹਰ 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 ਨਾਮ ਸੁਨਾ ਰਹਾਓ ਬਿਨਸੂ ਮਨ ਕਾ ਮੂਰਖ ਠੀਠਾ ਪ੍ਰਭ ਕਾ ਭਾਣਾ ਲਗਾ ਮੀਠਾ ਗੁਰਪੂਰੇ ਕੇ ਚਰਨ ਗ헤 ਕੋਟ ਜਨਮ ਕੇ ਪਾਪ ਲ헤 ਰਤਨ ਜਨਮ ਇਹੋ ਸਫਲ ਭਇਆ ਕਹ ਨਾਨਕ ਪ੍ਰਭ ਕਰੀ ਮਇਆ ਆਸਾ ਮਹੱਲਾ 5 ਸਤਗੁਰ ਆਪਣਾ ਸਦਾ ਸਦਾ ਸਮਾਰੇ ਗੁਰ ਕੇ ਚਰਨ ਕੇ ਸੰਗ ਚਾਰੇ ਜਾਗ ਰੇ ਮਨ ਜਗਨ ਹਾਰੇ ਬਿਨ ਹਰ ਅਵਰਨਾਵਸ ਕਾਮਾ ਝੂਠਾ ਮੋਹ ਮਿਥਿਆ ਪਸਾਰੇ ਰਹਾਓ ਗੁਰ ਕੀ ਬਾਣੀ ਸਿਉ ਰੰਗ ਲਾਏ ਗੁਰ ਕਿਰਪਾਲ ਹੋਏ ਦੁਖ ਜਾਏ ਗੁਰ ਬਿਨ ਦੂਜਾ ਨਹੀਂ ਥਾਓ ਗੁਰ ਦਾਤਾ ਗੁਰ ਦੇਵੈ ਨਾਓ ਗੁਰਪਾਰ ਬ੍ਰਹਮ ਪਰਮੇਸ਼ਰ ਆਪ ਆਠ ਪਹਿਰ ਨਾਨਕ ਗੁਰ ਜਾਪ ਆਸਾ ਮਹੱਲਾ ਪੰਜਵਾ ਆਪੇ ਪੀੜ ਵਿਸਥਾਰੀ ਸਾਖ ਆਪਣੀ ਖੇਤੀ ਹਾ ਫੇਰਾਖ ਜਤਕਤ ਪੇਖੋ ਇਹ ਕਹਿਉ ਹੀ ਘਾਟ ਘਟ ਅੰਤਰ ਆਪੇ ਸੋਈ ਰਹਾਓ ਆਪੇ ਸੂਰ ਕਿਰਨ ਵਿਸਤਾਰ ਸੋਈ ਗੁਪਤ ਸੋਈ ਆਕਾਰ ਸਰਗੁਣ ਨਿਰਗੁਣ ਥਾਪੈ ਨਾਉ ਦੁ ਮਿਲ ਇਕੈ ਕੀ ਨੋਠਾਓ ਕਹ ਨਾਨਕ ਗੁਰ ਭ੍ਰਮ ਭਾਉ ਖੋਇਆ ਅਨੰਦ ਰੂਪ ਸਭ ਨੈਣ ਅਲੋਇਆ ਆਸਾ ਮਹੱਲਾ ਪੰਜਵਾ ਉਕਤ ਸਿਆਨਪ ਕਿਛੂ ਨਾ ਜਾਨਾ ਦਿਨ ਰੈਣ ਤੇਰਾ ਨਾਮ ਵਖਾਨਾ ਮੈਂ ਨਿਰਗੁਣ ਗੁਣ ਨਹੀਂ ਕੋਏ ਕਰਨ ਕਰਾਵਨ ਹਾਰ ਪ੍ਰਭ ਸੋਏ ਰਹਾਉ ਮੂਰਖ ਮਗਧ ਅਗਿਆਨ ਆ ਵਿਚਾਰੀ ਨਾਮ ਤੇਰੇ ਕੀ ਆਸ ਮਨ ਧਾਰੀ ਜਾਪ ਤਪ ਸੰਜਮ ਕਰਮ ਨਾ ਸਾਧਾ ਨਾਮ ਪ੍ਰਭੂ ਕਾ ਮਨ ਹੈ ਅਰਾਧਾ ਕਿਛੂ ਨਾ ਜਾਨਾ ਮਤ ਮੇਰੀ ਥੋਰੀ ਬਿਨ ਵਤ ਨਾਨਕ ਓਟ ਪ੍ਰਭ ਤੋਰੀ ਆਸਾ ਮਹੱਲਾ ਪੰਜਵਾ ਹਰ ਹਰ ਅਖਰ ਦੋਏ ਇਹ ਮਾਲਾ ਜਾਪਤ ਜਾਪਤ ਭੈ ਦੀਨ ਦਿਆਲਾ ਕਰੋ ਬੇਨਤੀ ਸਤਿਗੁਰ ਆਪਣੀ ਕਰ ਕਿਰਪਾ ਰੱਖੋ ਸ਼ਰਨਾਈ ਮੋਕੋ ਦੇਹੋ ਹਰੇ ਹਰ ਜਪਨੀ ਰਹਾਉ ਹਰ ਮਾਲਾ ਔਰ ਅੰਤਰਤਾ ਰਹੇ ਜਨਮ ਮਰਨ ਕਾ ਦੁਖ ਨਿਵਾਰਐ ਹਿਰਦੈ ਸਮਲੈ ਮੁਖ ਹਰ ਹਰ ਬੋਲੈ ਸੋ ਜਨ ਇਤ ਉਤ ਕਤਹ ਨੰਡੋਲੇ ਕਹ ਨਾਨਕ ਜੋ ਰਾ ਚੈ ਨਾਏ ਹਰ ਮਾਲਾ ਤਾਕੈ ਸੰਗ ਜਾਏ ਆਸਾ ਮਹੱਲਾ ਪੰਜ ਵਾਜਿਸ ਕਾ ਸਭ ਕਿਛਤ ਇਸਕਾ ਹੋਏ ਤਿਸ ਜਨ ਲੇਪਨ ਬਿਆਪੈ ਕੋਈ ਹਰ ਕਾ ਸੇਵਕ ਸਦ ਹੀ ਮੁਕਤਾ ਜੋ ਕਿਛ ਕਰੈ ਸੋਈ ਭਲ ਜਨ ਕੈ ਆਤ ਨਿਰਮਲ ਦਾਸ ਕੀ ਯੁਗਤਾ ਰਹਾਉ ਸਾਗਲ ਤਿਆਗ ਹਰ ਸਰਣੀ ਆਇਆ ਤਿਸ ਜਨ ਕਾ ਬਿਆਪੈ ਮਾਇਆ ਨਾਮ ਨਿਧਾਨ ਜਾ ਕੇ ਮਨ ਮਾਹੇ ਤਿਸ ਕੋ ਚਿੰਤਾ ਸੁਪਨਾ ਨਾ ਹੈ ਕਹਉ ਨਾਨਕ ਗੁਰਪੂਰਾ ਪਾਇਆ ਭਰਮ ਬੋਹ ਸਗਲ ਬਿਨਸਾਇਆ ਆਸਾ ਮਹੱਲਾ ਪੰਜਵਾ ਜੋ ਸੁ ਪ੍ਰਸੰਨ ਹੋਇਓ ਪ੍ਰਭ ਮੇਰਾ ਤਾ ਦੁਖ ਭਰਮ ਕਹ ਕੈਸੇ ਨੇਰਾ ਸੁਨ ਸੁਨ ਜੀਵਾ ਸੋਇ ਤੁਮਾਰੀ ਮੋਹਿ ਨਿਰਗੁਨ ਕਉ ਲਿਹੋ ਉਧਾਰੀ ਰਹਾਓ ਮਟ ਗਿਆ ਦੁਖ ਬਿਸਾਰੀ ਚਿੰਤਾ ਫਲ ਪਾਇਆ ਜਪ ਸਤਗੁਰ ਮੰਤਾ ਸੋਈ ਸਤ ਸਤ ਹੈ ਸੋਏ ਸਿਮਰ ਸਿਮਰ ਰੱਖ ਕੰਠ ਪਰੋਏ ਕਹੁ ਨਾਨਕ ਕੌਨ ਉਹ ਕਰਮਾ ਜਿ ਕੈ ਮਨ ਵਸਿਆ ਹਰ ਨਾਮ ਆਸਾ ਮਹੱਲਾ ਪੰਜਵਾ ਕਾਮ ਕ੍ਰੋਧ ਅਹੰਕਾਰ ਵਿਗੂਤੇ ਹਰ ਸਿਮਰਨ ਕਰ ਹਰ ਜਨ ਛੂਟੇ ਸੋਏ ਰਹੇ ਮਾਇਆ ਮਦ ਮਾਤੇ ਜਾਗਤ ਭਗਤ ਸਿਮਰਤ ਹਰ ਰਾਤੇ ਰਹਾਉ ਮੋਹ ਭਰਮ ਬਹੁ ਜੋਨ ਪਵਾਇਆ ਅਸਥਿਰ ਭਗਤ ਹਰ ਚਰਨ ਤੇ ਆਇਆ ਬੰਧਨ ਅੰਧ ਕੂਪ ਗ੍ਰਹਿ ਮੇਰਾ ਮੁਕਤੇ ਸੰਤ ਬੁਝੈ ਹਰ ਨੇਰਾ ਕਹੋ ਨਾਨਕ ਜੋ ਪ੍ਰਭ ਸਰਣਾਈ ਇਹ ਸੁਖ ਆਗੇ ਗਤ ਪਾਈ ਆਸਾ ਮਹੱਲਾ ਪੰਜਵਾ ਤੂੰ ਮੇਰਾ ਤਰੰਗ हम मीन तुम्हारे तुम मेरा ठाकुर हम तेरे द्वारे तू मेरा करता हौ सेवक तेरा शरण गही प्रभु गुनी घेरा रहाओ तू मेरा जीवन तू तु आधार तुजहै पेख बिगसै कौलार तू मेरी गत पत तू परवान तू सम्राट मैं तेरा ताणूं ਆਨ ਦਿਨ ਜਪਉ ਨਾਮ ਗੁਣਤਾਸ ਨਾਨਕ ਕੀ ਪ੍ਰਭ ਪਹਿ ਅਰਦਾਸ ਆਸਾ ਮਹੱਲਾ ਪੰਜਵਾਂ ਰੂਪਨ ਹਾਰੈ ਝੂਠ ਕਮਾਨਾ ਹਸ ਹਸ ਸੋਗ ਕਰਤ ਬੇਗਾਨਾ ਕੋਮੂਆ ਕਾਕੇ ਕਰ ਗਾਵਨ ਕੁਰਵੇ ਕੋ ਹਸ ਹਸ ਪਾਵਨ ਰਹਾਉ ਬਾਲ ਵਿਵਸਥਾ ਤੇ ਬਿਰਧਾਨਾ ਪਹੁੰਚਣਾ ਮੂਕਾ ਫਿਰ ਪਛਤਾਨਾ ਤਰੇ ਹੁਗੁਣ ਮਹਿ ਵਰਤੈ ਸੰਸਾਰਾ ਨਰਕ ਸੁਰਗ ਫਿਰ ਫਿਰ ਆਉਤਾਰਾ ਕਹੁ ਨਾਨਕ ਜੋ ਲਾਇਆ ਨਾਮ ਸਫਲ ਜਨਮ ਤਾਕਾ ਪ੍ਰਵਾਨ ਆਸਾ ਮਹੱਲਾ ਪੰਜਵਾ ਸੋਏ ਰਹੀ ਪ੍ਰਭ ਖਬਰ ਨ ਜਾਣੀ ਭੋਰ ਭਿਆ ਬਹੁਰ ਪਸ਼ੂਤਾਨੀ ਪ੍ਰੇ ਪ੍ਰੇਮ ਸਹਿਜ ਮਨ ਆਨੰਦਤ ਰੋਰੀ ਪ੍ਰਭ ਮਿਲ ਬੇ ਕੀ ਲਾਲਸਾ ਤਤ ਅਲਸ ਕਹਾ ਕਰੋਰੀ ਰਹਾਓ ਕਰਮ ਹੈ ਅੰਮ੍ਰਿਤ ਆਣ ਨਿਸਾਰੇ ਖਿਸਰ ਗਇਓ ਓਮ ਪਰ ਡਾਰਿਓ ਸਾਧ ਮੁਹੇ ਲਾਦੀ ਹੰਕਾਰੇ ਦੋਸ਼ ਨਹੀਂ ਪ੍ਰਭ ਕਰਨੇ ਹਾਰੇ ਸਾਧ ਸੰਗ ਮਿਟੇ ਭਰਮ ਅੰਧਾਰੇ ਨਾਨਕ ਮੇਲੀ ਸਿਰਜਣ ਹਾਰੇ ਆਸਾ ਮਹੱਲਾ ਪੰਜਵਾ ਚਰਨ ਕਮਲ ਕੀ ਆਸ ਪਿਆਰੇ ਜਮ ਕੰਕਰ ਨਸ ਗਏ ਵਿਚਾਰੇ ਤੂ ਚਿਤ ਆਵਹਿ ਤੇਰੀ ਮਾਇਆ ਸਿਮਰਤ ਨਾਮ ਸਗਲ ਰੋਗ ਖਿਆ ਰਹਾਉ ਅਨਕ ਦੁਖ ਦੇਵ ਹੈ ਅਵਰਾ ਕੋ ਪਹੁੰਚ ਨ ਸਕੈ ਜਨ ਤੇਰੇ ਕੋ ਦਰਸ ਤੇਰੇ ਕੀ ਪਿਆਸ ਮਨ ਲਾਗੀ ਸਹਿਜ ਆਨੰਦ ਬਸੈ ਬੈਰਾਗੀ ਨਾਨਕ ਕੀ ਅਰਦਾਸ ਸੁਣੀ ਜੈ ਕੇਵਲ ਨਾਮ ਰਿਦੇ ਮਹਿ ਦੀਜੈ ਆਸਾ ਮਹੱਲਾ ਪੰਜਵਾ ਮਨ ਤ੍ਰਿਪਤਾਨੋ ਮਿਟੇ ਜੰਜਾਲ ਪ੍ਰਭ ਆਪਣਾ ਹੋਇਆ ਕਿਰਪਾਲ ਸੰਤ ਪ੍ਰਸਾਦ ਭਲੀ ਬਣੀ ਜਾ ਕੇ ਗ੍ਰਹਿ ਸਭ ਕਿਛ ਹੈ ਪੂਰਨ ਸੋ ਪੇਟਿਆ ਨਿਰਪੈ ਧਨੀ ਰਹਾਉ ਨਾਮ ਦ੍ਰਿੜਾਇਆ ਸਾਧ ਕਿਰਪਾਲ ਮਿਟ ਗਈ ਭੂਖ ਮਹਾ ਬਿਕਰਾਲ ਠਾਕੁਰ ਆਪਣੇ ਕੀਨੀ ਦਾਤ ਦਿਆਲਨ 부ਝੀ ਮਨ ਹੋਈ ਸ਼ਾਂਤ ਮਿਟ ਗਈ ਭਾਲ ਮਨ ਸਹਜ ਸਮਾਨ ਨਾਨਕ ਪਾਇਆ ਨਾਮ ਖਜ਼ਾਨਾ ਆਸਾ ਮਹੱਲਾ 5 ਵਾ ਠਾਕੁਰ ਸਿਉ ਜਾ ਕੀ ਬਣਾਈ ਭੋਜਨ ਪੂਰਨ ਰਹੇ ਅਗਾਈ ਕਸ਼ੂ ਨਾ ਥੋੜਾ ਹਰ ਭਗਤਨ ਕੋ ਖਾਤ ਖਰਚਤ ਬਿਲਿਸ਼ਤ ਦੇਵਨ ਕਉ ਰਹਾਉ ਜਾ ਕਾ ਤਨੀ ਆਗਮ ਗੁਸਾਈ ਮਾਨੁਖ ਕੀ ਕਹ ਕੇਤ ਚਲਾਈ ਜਾ ਕੀ ਸੇਵਾ ਦਸ ਅਸ਼ਟ ਸਦਾਈ ਪਲਕ ਦਿਸਟ ਤਾ ਕੀ ਲਗ ਹੋ ਪਾਈ ਜਾ ਕੋ ਦਇਆ ਕਰ ਹੋ ਮੇਰੇ ਸੁਆਮੀ ਕਹੋ ਨਾਨਕ ਨਾਹੀ ਤਿੰਨ ਕਾਮੀ ਜਾ ਕੋ ਦਇਆ ਕਰ ਹੋ ਮੇਰੇ ਸੁਆਮੀ ਕਹ ਨਾਨਕ ਨਹੀਂ ਤਨ ਕਾਮੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ